न्यूज़ 18 पंजाब हरियाणा हिमाचल से तुहाडा स्वागत है। तुसीं देख रहे हो प्राइम टाइम, मैं हाँ यादविंदर सिंह। पंजाब कांग्रेस की सियासत जट वर्स दलित हुई है, जट वर्स दलित चुप चुपीते तो चलती रहती है पर हुण सिद्धम सिद्धी हो गई है। न्यूज़ 18 के उत्ते सामने आए ने चरणजीत चन्नी, कहा मैनू गुरु गोबिंद सिंह जी की सहुं जे तृप्त बाजवा मैनू ना बोले हुण। तृप्त बाजवा ने कहा सी बिल्कुल गलत गल आ, भरा ने उन्हां दे और दलित भाईचारे ने उन्हों का बहुत प्यार आ, प्रेम आ, कोई इस तरह की गल नहीं आ। पर चरणजीत चन्नी का कहना कि पंजाब च भन तोड़ हो जाती जे करफ्यू ना लग्या हुंदा तां। पंजाब की कांग्रेस सियासत जट वर्सिज दलित हुई है, जटां की आबादी पंजाब के अंदर थोड़ी है तो दलितों की आबादी हैगी 34-35% के करीब। तो आबादी के हिसाब नाल यह कहा जाता है डेमोक्रेसी के अंदर कि पार्टिसिपेशन के मुताबिक गिणती के मुताबिक जिम्मेवारियां मिलन, तो कितने चरणजीत चन्नी भी दलितों के वड्डे लीडर बनने की कोशिश तो नहीं कर रहे, जो वाकई वो सिर्फ विक्टम ने, जां विक्टम हुंदिया होया नाल दी नाल ही वो सियासी निशाना भी साध रहे ने, अगली सियासत नूं मथ रहे ने 2022 की सियासत नूं, जिहदे च कहा जांदा कि आने वाले समय च पंजाब का कोई मुख्यमंत्री दलित भी हो सकता है। कितने सियासत उधर नूं तां नहीं जा रही, ये सिर्फ निजी लड़ाई है, निजी रंजिश है, ये सिर्फ तृप्त बाजवा वर्स चरणजीत चन्नी है, जां ये लड़ाई आने वाले समय की दलित पॉलिटिक्स नूं भी मथ रही है। क्योंकि डॉक्टर अंबेडकर कहिंदे सी कि राजनीतिक क्रांति नाल समाज नहीं बदलता, समाजिक क्रांतियां दे नाल ही मनुख बदलता, समाज बदलता। तो कि चरणजीत चन्नी वो सोशल ट्रांसफॉर्मेशन चाहते ने और पोलिटिकल ट्रांसफॉर्मेशन चाहते ने, तो सवाल बहुत सारे ने साडे नाल होणगे। भगवंत मान आम आदमी पार्टी तो साडे नाल होणगे, ਬ੍ਰਿੰਦਰ ਢਿੱਲੋਂ ਕਾਂਗਰਸ ਪਾਰਟੀ ਤੋਂ ਤੇ ਸਾਡੇ ਨਾਲ ਹੋਣਗੇ, ਮਹੇਸ਼ ਚੰਦਰ ਗਰੇਵਾਲ ਸ਼੍ਰੋਮਣੀ ਅਕਾਲੀ ਦਲ ਤੋਂ। ਪਰ ਉਸ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਚਰਨਜੀਤ ਚੰਨੀ ਨੇ ਕੀ ਕਿਹਾ। ਚਰਨਜੀਤ ਚੰਨੀ ਨੇ ਬਹੁਤ ਕੁਝ ਕਿਹਾ ਕਿ ਮੈਂ ਸਹੁੰ ਖਾਨਾ, ਮੈਨੂੰ ਇਹ ਕਿਹਾ ਗਿਆ, ਇਹ ਗਲਤ ਗੱਲ ਆ, ਮੈਂ ਕੈਪਟਨ ਨੂੰ ਕਿਹਾ, ਮੈਂ ਸੁਨੀਲ ਜਾਖੜ ਨੂੰ ਦੱਸਿਆ। ਦੂਜੇ ਪਾਸੇ ਤ੍ਰਿਪਤ ਬਾਜਵਾ ਕਹਿ ਰਹੇ ਨੇ ਸਭ ਕੁਝ ਠੀਕ ਨਹੀਂ ਹੈ, ਉਹ ਬਹੁਤ ਆਦਰ ਕਰਦੇ ਨੇ ਦਲਿਤ ਭਾਈਚਾਰੇ ਦਾ। ਤੁਹਾਨੂੰ ਇਹ ਦੋ ਬਿਆਨ ਸੁਣਾਉਂਦੇ ਹਾਂ ਚਰਨਜੀਤ ਚੰਨੀ ਦਾ ਅਤੇ ਤ੍ਰਿਪਤ ਬਾਜਵਾ ਦਾ, ਉਸ ਤੋਂ ਬਾਅਦ ਚਰਚਾ ਸ਼ੁਰੂ ਕਰਦੇ ਹਾਂ। चन्नी मेरा कुलीग आ, तो गुरुआ नूं मनन वाले आ, गुरु ग्रंथां नूं मनन वाले आ, एक नूर से सब जग उपजे, कौन भले कौन मंदे, रंगरेटे गुरु के बेटे, सब कुछ सुनिया होया निक्के निक्के हुंदिया तों। कांग्रेस की सियासत जिमांदरू करदे आ रहे आ, कदे इह तां गल दिमाग च आई नहीं भी को वो ऐसी है तो उहनूं दबके मारना। मैं क्यों दबके मारना सी, मेरा सत्कारयोग भरा वा कि मैं चमकौर साहब की धरती तो MLA है। चमकौर साहब गुरु गोबिंद सिंह की चरण छोह प्राप्त धरती है। गुरु गोबिंद सिंह जिहड़े निमाणियां दा माण है, नितानियां दा ताण है, उन्हां दे वड्डे साहिबजादे उत्थे शहीद होए है। मैं उन्हां नूं हाजर नाजर जाण के कहना है कि जिन्नी तुसीं गल कह रहे सारी सच है। वो मेरे घर भी आए सी, उन्होंने ये गल्लां मैनूं कहियां भी सी, और मैं ये भी कहा कि जे अज मेरे ते परचा दर्ज कराना चाहते हैं तो पहला परचा दर्ज करा लो, उसके बाद आप देखांगे जो कुछ होना है। लेकिन किसी तरह के दबाव की राजनीति है जी नहीं होनी चाहिए। एक दूजे के उत्ते तिखे हमले जारी ने, एक दूजे के उत्ते लगातार हमले हो रहे हैं। देखो ये हमले किवें हो रहे हैं। मैं कोई दलित वाला मसला नहीं, गल चीफ सैकटरी साहब नाल सी, ये दलित वाला मसला कितों आ गया? कोई अज भी मैं कहना मैं चन्नी तो मनप्रीत जरा नाल खलोता वा, दलित वाली कोई गल नहीं जी, मेरे सत्कारयोग ने हर थान अज दियां इलैक्शन लड़ने, मैं अज दियां थोड़ा इलैक्शन लड़ना, मैं कांग्रेसी हाँ, तो कांग्रेसी होकर मैं दलितों नूं किवें उन्हां दे उल्ट बोल सकना? ये कुछ चलो माड़ी गल आ, जो होया कोई गल नहीं। मैं कोई ईगोइस्टिक बंदा नहीं, मेरे अंदर कोई किसी के प्रति विरोध भाव नहीं है। मैं थोड़ा सारिया का पैरी हाथ लगा के धन्यवाद करना कि तुसी मेरे नाल इन्ने लोग खड़े हो, बहुत ऑर्गेनाइजेशन अलग। जे बाई चांस से करफ्यू ना लग्या होंदा तां पंजाब दे विच शायद भन तोड़ हो जाती। लेकिन मैं फिर भी सारिया नूं बेनती करना चाहुंदा कि आपने ये गल मुख्यमंत्री जी ते छड़ दित्ती है, जाखड़ साहब ते छड़ दित्ती है, जो मुख्यमंत्री जी फैसला लेणगे उस तरह ही आपां करना है। सारिया ने शांतिपूर्वक मुख्यमंत्री जी दे अंडर उन्हां दी गल मन्नणी है।
दूजे सुनील जाखड़ जी मेरे प्रधान ने, कैप्टन अमरिंदर सिंह मेरे लीडर ने, वो मैनू सद के पुछ रहे चनी जी ने सद लाँगे आमो सामने बह गल कर लाँगे, यहो जहा कोई मसला नहीं है। जिस तरह की गल बाहर निकली है जहाँ जोगिंद्रपाल जी साढ़े गुरदा दीनानगर पोए के MLA ने, मेरा ख्याल मैं जे जिले के जिन्ने वध पैसे दि जोगिंद्रपाल जी ने दिते है मैं किसी होर MLA दिते ही नहीं। सो जोगिंद्रपाल जी चलो किसी होर एंगल बोलते हो गल छोड़ो, पर मैं तो कोई वो योजी गल हो भी तो ऐसी वीर आ। बहुत सारे MLA मेरे हक दे विच इस गल दे विच आके खड़े है, ओपोजिशन पार्टियां दे पार्टी लैवल तो उपर उठ के MLA ने मेरा हक पूरिया है। मैनू भगवंत मान जी का भी टैलीफोन आया, आम आदमी पार्टी ने भी प्रेस कॉन्फ्रेंस करती है, अकालिया दे कुछ लीडर भी मेरे हक विच बोले है, मेरी पार्टी दे लगभग सारे MLA दे टैलीफोन मैसेज या वह TV ते बोले है। मैं सारिया का हाथ जोड़ के धन्यवाद करदा, मैं बहुत निमाणा बंदा है, मेरे च कोई ईगो नहीं है, मेरे विच प्यार ही है सत्कार ही है, मैं हर किसी नूं हमेशा सत्कार दे नाल मिलदा। तो साढ़े नाल जुड़ चुके ने भगवंत मान बरिंदर ढिल्लों ते महेश चंद्र गरेवाल श्रोमणी अकाली दल तो असी क्योंकि भगवंत मान का जिक्र होया चर्चा भगवंत मान तो शुरू करते हैं। भगवंत जी तुसी हौसला दे रहे हो चरणजीत चन्नी नूं कि आने वाले समय की सियासत नूं तुसी मथण दे लई उन्हां नूं फोन किया जां तुहानूं लगता वाकई विक्टम दे नाल खड़ा होने की लोड़ है? नहीं देखो जिस तरह का मेरा सुभा है जो साड़ी पार्टी का जो एजेंडा है, असी सैकुलर पार्टी हाँ, असी हर धर्म नूं बनदा सत्कार दिंदे हाँ। यादविंदर जिस किस्म की यह गल सामने आई हौली हौली, हुण चन्नी साहब ने पहला तो क्या सराइयां जां भरोसेयोग सूत्रां तो ही खबरां लगियां सी, पर हुण चन्नी साहब का सामने आके कहना श्री गुरु गोबिंद सिंह जी की चरण छोह प्राप्त धरती जिथे वड्डे साहिबजादे चमकौर दी गढ़ी शहीद होए उन्हां दा उन्हां नूं हाजर नाजर जाण के तुहाडे अपने कैमरियां दे मूहरे कहना कि जो तृपिंदर बाजवा जी कह रहे ने यह बिल्कुल झूठ है, वह मेरे घरे धमकी देण आए सी, यह बहुत ही मंदभाग है, बहुत ही शर्मनाक है। देखो मैं खुद एक नॉन पोलिटिकल फैमिली तो आया हुआ, साढ़े आम आदमी पार्टी के मतलब 95% तो ज़्यादा जिहड़े MLA ने वो नॉन पोलिटिकल फैमलिया तो आए ने, आम घर चो उठ के आए हैं असी। सो असी कोई साढ़े कोई दादे साढ़े पड़दादे कोई मंत्री संतरी नहीं रहे, सानू सरवाइव करना इस झक्खड़ सानू साढ़े लिए सरवाइव करना बहुत औखा है। यही गल अज चन्नी साहब ने भी कही है कि वह बहुत सारे झक्खड़ झोले बाह बरोले झल के आए ने। सो ता करके मैं उन्होंने फोन करके कहा कि जे तुसी हुणे संघर्ष शुरू किया जे एक माफिए ਉਹਦੀ ਪੋਲ ਖੋਲਣ ਲੱਗੇ ਹੋ ਤਾਂ ਹੁਣ ਕਿਸੇ ਤਨ ਪੱਤਣ ਲਾ ਦਿਓ, ਤਾਂ ਹੁਣ ਤੁਸੀਂ ਕਿਤੇ ਕੋਈ ਨਿੱਜੀ ਸਵਾਰਥਾਂ ਲਈ ਜਾਂ ਕੋਈ ਤੁਹਾਨੂੰ ਦਬਾ ਲਿਆ ਜਾਵੇ ਇਹ ਨਾ ਕਰਿਓ, ਹੁਣ ਕਿਰਪਾ ਕਰਕੇ ਹੁਣ ਇੱਕ ਪਾਸਾ ਹੋ ਲੈਣ ਦਿਓ, ਕਿਉਂਕਿ ਅਕਸਰ ਇਸ ਤਰ੍ਹਾਂ ਦੇ ਝਗੜੇ ਹੁੰਦੇ ਨੇ ਬਾਅਦ 'ਚ ਕਹਿਤਾ ਨਾ ਹਾਂਜੀ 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 ਉਹ ਗੱਲ ਹੋ ਗਈ ਜੀ, ਉਹ ਇੱਕ ਮਿਸਅੰਡਰਸਟੈਂਡਿੰਗ ਸੀ, ਮਿਸਕਮਿਊਨੀਕੇਸ਼ਨ ਸੀ। ਸੋ ਤਾਂ ਕਰਕੇ ਅਸੀਂ ਇਹ ਕਹਿ ਰਹੇ ਹਾਂ ਕਿ ਹੁਣ ਜੇ ਪੰਜਾਬ ਦੇ ਲੋਕਾਂ ਦਾ ਖੂਨ ਪਸੀਨੇ ਦਾ ਪੈਸਾ ਏਦਾਂ ਮਾਫੀਆ ਚਾਹੇ ਉਹ ਬਿਊਰੋਕਰੈਟਿਕ ਹੈ ਚਾਹੇ ਉਹ ਪੋਲੀਟੀਕਲ ਹੈ ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਜੇ ਮਾਮਲਾ ਸਾਹਮਣੇ ਆਇਆ, ਹਾਲਾਂਕਿ ਲੜਾਈ ਤਾਂ ਸਾਨੂੰ ਕੋਰੋਨਾ ਨਾਲ ਲੜਨੀ ਚਾਹੀਦੀ ਸੀ, ਪਰ ਜੇ ਇਹਨਾਂ ਦੀ ਆਪਸ 'ਚ ਲੜਾਈ ਦੇ ਵਿੱਚ ਲੋਕਾਂ ਦੇ ਖੂਨ ਪਸੀਨੇ ਦੀ ਜਿਹੜੀ ਕਮਾਈ ਹੈ, ਭਗਵਾਨ ਜੀ ਮੈਂ ਤੁਹਾਡੇ ਕੋਲੇ ਆ ਗਿਆ ਹੁੰਦਾ ਜੀ ਜੀ, ਤਾਂ ਅਸੀਂ ਅਕ੍ਰੋਸ ਦਾ ਭਗਵਾਨ ਜੀ ਮੈਂ ਤੁਹਾਡੇ ਕੋਲੇ ਦੁਬਾਰਾ ਆਉਣਾਗਾ, ਤੁਸੀਂ ਥੋੜ੍ਹੇ ਜਿਹੇ ਟਾਈਮ ਲਈ ਸਾਡੇ ਨਾਲ ਰਹੋ ਜੀ ਜੀ, ਥੋੜ੍ਹੇ ਜਿਹੇ ਟਾਈਮ ਲਈ ਹੋਰ ਰਹੋ ਭਗਵਾਨ ਜੀ ਸਾਡੇ ਨਾਲ, ਮੈਨੂੰ ਪਤਾ ਤੁਸੀਂ ਬਿਜ਼ੀ ਹੋ, ਥੋੜ੍ਹੇ ਟਾਈਮ ਲਈ ਹੋਰ ਰਹੋ। ਬਰਿੰਦਰ ਢਿੱਲੋਂ, ਕਾਂਗਰਸ ਪਾਰਟੀ ਜੱਟਾਂ ਦੀ ਪਾਰਟੀ ਹੈ ਜਾਂ ਦਲਿਤਾਂ ਦੀ ਪਾਰਟੀ ਹੈ, ਮੁੱਖ ਮੰਤਰੀ ਤੋਂ ਇਹ ਮਸਲੇ ਹੱਲ ਹੋਣਗੇ ਜਾਂ ਆਉਣ ਵਾਲੇ ਦਿਨਾਂ ਦੇ ਅੰਦਰ ਕਾਂਗਰਸ ਦੇ ਅੰਦਰ ਹੋਰ ਜ਼ਿਆਦਾ ਇਸ ਤਰ੍ਹਾਂ ਦੀਆਂ ਗੱਲਾਂ ਆਉਣਗੀਆਂ? ਤੁਹਾਡੀ ਹੀ ਪਾਰਟੀ ਦੇ ਅੰਦਰ ਇਹ ਸਭ ਕੁਝ ਹੋ ਰਿਹਾ, ਕਾਂਗਰਸ ਜੱਟਾਂ ਦੀ ਹੈ ਜਾਂ ਦਲਿਤਾਂ ਦੀ ਹੈ? ਯਾਦਵਿੰਦਰ ਜੀ ਬੜੇ ਮਤਲਬ ਤੁਸੀਂ ਜੋ ਕਹਿ ਰਹੇ ਹੋ ਨਾ, ਮਤਲਬ ਮੈਂ ਇਸ ਸ਼ਬਦਾਵਲੀ ਦਾ ਵਿਰੋਧ ਵੀ ਕਰਦਾ ਔਰ ਇਸ ਚੀਜ਼ ਨੂੰ ਮੈਂ ਇਹ ਕਹਿੰਦਾ ਵੀ ਇਹਨੂੰ ਇਸ ਤਰੀਕੇ ਨਾਲ ਨਾ ਵੇਖਿਆ ਜਾਵੇ। ਇਹ ਜਿਵੇਂ ਤੁਸੀਂ ਕਹਿ ਰਹੇ ਹੋ ਜੱਟਾਂ ਦੀ, ਦਲਿਤਾਂ ਦੀ ਤੇ ਹਿੰਦੂਆਂ ਦੀ, ਜਾਂ ਇਹ ਇਹ ਕੋਈ ਪਾਰਟੀਆਂ ਜਿਹੜੀਆਂ ਵਾ ਕਾਂਗਰਸ ਪਾਰਟੀ ਦੀ ਆਈਡੀਓਲੋਜੀ, ਕਾਂਗਰਸ ਪਾਰਟੀ ਦੀ ਸੋਚ, ਨਹੀਂ ਨਹੀਂ
ਨਹੀਂ ਦੇਖੋ ਚੰਨੀ ਸਾਹਿਬ ਉਹ ਵੀ ਚੰਗੀ ਤਰ੍ਹਾਂ ਪਤਾ ਰਾਹੁਲ ਜੀ ਉਹਨਾਂ ਦੇ ਲੀਡਰ ਆ ਆਪਣਾ ਕੀ ਕਹਿੰਦੇ ਮਨਮੋਹਨ ਸਿੰਘ ਨੂੰ ਉਹ ਆਪਣਾ ਪ੍ਰਧਾਨ ਮੰਤਰੀ ਬੜੇ ਸਮੇਂ ਤੋਂ ਕਹਿੰਦੇ ਆ ਕੈਪਟਨ ਸਾਹਿਬ ਨੂੰ ਆਪਣਾ ਲੀਡਰ ਬੜੀ ਦੇਰ ਤੋਂ ਮੰਨਦੇ ਆ ਔਰ ਕਾਂਗਰਸ ਦੀ ਆਈਡੀਓਲੋਜੀ ਜਿਹੜੀ ਆ ਉਹ ਦਲਿਤ ਪਰਿਵਾਰਾਂ ਵਾਸਤੇ ਦਲਿਤ ਭਾਈਚਾਰੇ ਵਾਸਤੇ ਸਭ ਤੋਂ ਪ੍ਰਥਮ ਰਹੀ ਆ ਜਿਹੜੇ ਆਪਾਂ ਜੇ ਆਪਾਂ ਦਲਿਤ ਦੀ ਗੱਲ ਕਰੀਏ ਤੇ ਭਾਵੇਂ ਆਪਣਾ ਲੋਕ ਸਭਾ ਦੇ ਸਪੀਕਰ ਦਾ ਅਹੁਦਾ ਹੋਵੇ ਭਾਵੇਂ ਆਪਣਾ ਕੀ ਕਹਿੰਦੇ ਜਦੋਂ ਕਿਤੇ ਆਪਣਾ ਪ੍ਰੈਜ਼ੀਡੈਂਟ ਦੀ ਗੱਲ ਆਈ ਹੋਵੇ ਜਦੋਂ ਕਿਤੇ ਇਹੋ ਜਿਹੀ ਗੱਲਾਂ ਆਈਆਂ ਹੁਣ ਕਿਤੇ ਮੁੱਖ ਮੰਤਰੀਆਂ ਦੀ ਗੱਲ ਆਈ ਹੋਵੇ ਰਾਹੁਲ ਜੀ ਅਗਰ ਤੁਸੀਂ ਗੱਲ ਕਰੋਗੇ ਤੇ ਇਹ ਗੱਲ ਕਹਿਣੀ ਬਿਲਕੁਲ ਮੈਂ ਇਸ ਚੀਜ਼ ਦਾ ਮਤਲਬ ਦੇਖੋ ਇਸ ਸ਼ੋਅ ਦੇ ਉੱਤੇ ਕਾਂਗਰਸ ਨੂੰ ਐ ਗੱਲ ਕਰਨੀ ਇਹ ਠੀਕ ਨਹੀਂ ਹੈਗੀ ਇਹ ਗਲਤ ਗੱਲ ਆ ਕਿਉਂਕਿ ਦਲਿਤ ਭਾਈਚਾਰਾ ਸਾਡਾ ਹੀ ਭਾਈਚਾਰਾ ਆਪਣਾ ਕਹਿੰਦੇ ਆਪਾਂ ਸਾਰੇ ਸਾਰੇ ਭਾਈ ਆ ਕੋਈ ਫਰਕ ਨਹੀਂ ਹੈਗਾ ਕਾਂਗਰਸ ਦੇ ਵਿੱਚ ਕਿੰਨੇ ਮਿਨਿਸਟਰ ਹੈਗੇ ਆ ਆਪਣਾ ਕੀ ਕਹਿੰਦੇ ਇੱਥੋਂ ਆਪਣਾ ਦਲਿਤ ਭਾਈਚਾਰੇ ਚੋਂ ਕਿੰਨੇ ਮਿਨਿਸਟਰ ਹੈਗੇ ਆ ਆਪਣਾ ਕਿੰਨੇ ਹਿੰਦੂ ਭਾਈਚਾਰੇ ਚੋਂ ਮਤਲਬ ਇਹਨੂੰ ਐ ਸੈਗਰੀਗੇਟ ਕਰਨਾ ਔਰ ਇਸ ਚੀਜ਼ ਨੂੰ ਦਲਿਤ ਵਰਸਸ ਇਹ ਬਣਾਉਣਾ ਤ੍ਰਿਪਤ ਬਾਜਵਾ ਨੇ ਕਿਹਾ ਮੈਂ ਬਿਲਕੁਲ ਨੀ ਕਿਹਾ ਚੰਨੀ ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਸਹੁੰ ਖਾਣਾ ਲੜਾਈ ਨੀ ਹੈਗੀ ਬਿਲਕੁਲ ਵੀ ਨਾ ਇਹ ਦਲਿਤ ਵਰਸਸ ਜੱਟ ਆ ਨਾ ਇਹ ਕੋਈ ਕਾਸਟ ਵਰਸਸ ਕਾਸਟ ਆ ਅਗਰ ਚਰਨਜੀਤ ਚੰਨੀ ਇਹ ਗੱਲ ਕਹਿ ਦੇਣ ਕਿ ਨਹੀਂ ਹੈ ਲੜਾਈ ਚਰਨਜੀਤ ਚੰਨੀ ਨੇ ਸਪੈਸੀਫਿਕਲੀ ਕਿਹਾ ਗਾ ਕਿ ਉਹ ਸਹੁੰ ਖਾਂਦੇ ਨੇ ਉਹਨਾਂ ਨੇ ਸਪੈਸੀਫਿਕਲੀ ਕਿਹਾ ਗਾ ਕਿ ਪੰਜਾਬ 'ਚ ਭੰਨ ਤੋੜ ਹੋ ਜਾਂਦੀ ਕੌਣ ਕਰਦਾ ਭੰਨ ਤੋੜ ਸਮਝ ਰਹੇ ਹੋ ਇਹ ਗੱਲ ਤੁਸੀਂ ਉਹ ਕਹਿ ਰਹੇ ਆ ਕਿ ਉਹਨਾਂ ਦੇ ਭਾਈਚਾਰੇ ਦੇ ਲੋਕ ਇਹ ਕਹਿ ਰਹੇ ਨੇ ਉਹ ਕਿਉਂ ਵਾਲੇ ਦਿਨਾਂ 'ਚ ਇਹ ਹੋ ਜਾਂਦਾ ਸੀ ਮਹੇਸ਼ਿੰਦਰ ਗਰੇਵਾਲ ਕੋਲ ਚੱਲਦਾ ਮਹੇਸ਼ਿੰਦਰ ਜੀ ਮਹੇਸ਼ਿੰਦਰ ਜੀ ਇੱਕ ਪੰਜਾਬ ਦੀ ਸਿਆਸਤ 'ਚ ਮੈਂ ਆ ਗਿਆ ਭਗਵਾਨ ਜੀ ਤੁਹਾਡੇ ਕੋਲ ਮਹੇਸ਼ਿੰਦਰ ਜੀ ਨੂੰ ਸ਼ਾਮਿਲ ਕਰ ਲਈਏ ਮਹੇਸ਼ਿੰਦਰ ਗਰੇਵਾਲ ਵੀ ਸਾਡੇ ਨਾਲ ਨੇ ਮੈਂ ਵਰਿੰਦਰ ਤੁਹਾਡੇ ਕੋਲ ਵੀ ਆ ਗਿਆ ਭਗਵਾਨ ਤੁਹਾਡੇ ਕੋਲ ਵੀ ਆਉਣਾ ਮਹੇਸ਼ਿੰਦਰ ਜੀ ਤੁਹਾਨੂੰ ਕੀ ਲੱਗਦਾ ਪੰਜਾਬ ਦੀ ਸਿਆਸਤ 'ਚ ਇਹ ਗੱਲ ਕੋਈ ਲੁਕੀ ਹੋਈ ਗੱਲ ਨਹੀਂ ਹੈ ਪੰਜਾਬ ਦੇ ਅੰਦਰ ਇਹ ਗੱਲਾਂ ਆਮ ਤੌਰ 'ਤੇ ਆਉਂਦੀਆਂ ਨੇ ਹਾਲਾਂਕਿ ਪੰਜਾਬ ਉਹ ਸਟੇਟ ਵੀ ਮੰਨੀ ਜਾਂਦੀ ਹੈ ਜਿੱਥੇ ਗੁਰੂਆਂ ਪੀਰਾਂ ਨੇ ਸਾਨੂੰ ਸਭ ਨੂੰ ਇਕੱਠਿਆਂ ਰਹਿਣ ਦਾ ਇੱਕ ਉਹ ਬਾਕੀ ਸਟੇਟਾਂ ਦੇ ਮੁਕਾਬਲੇ ਸਾਡੀ ਸਟੇਟ ਵਧੀਆ ਬਾਕੀ ਸਟੇਟਾਂ ਜਿਸ ਤਰ੍ਹਾਂ ਦਾ ਕਾਸਟਿਜ਼ਮ ਹੈ ਪੰਜਾਬ 'ਚ ਉਸ ਤਰ੍ਹਾਂ ਦਾ ਨਹੀਂ ਹੈ ਸਾਨੂੰ ਇਹ ਕਹਿਣ 'ਚ ਕੋਈ ਹਰਜ ਨਹੀਂ ਹੈ ਗੁਰੂ ਸਾਹਿਬਾਨ ਦੀ ਕਿਰਪਾ ਸੂਫੀਆਂ ਦੀ ਪੀਰਾਂ ਫਕੀਰਾਂ ਦੀ ਬਹੁਤ ਵੱਡੀ ਇੱਥੇ ਇੱਕ ਦੇਣ ਆ ਕਿ ਪੰਜਾਬ ਧਾਰਮਿਕ ਤੌਰ 'ਤੇ ਔਰ ਜਾਤੀਵਾਦੀ ਤੌਰ 'ਤੇ ਉਸ ਤਰ੍ਹਾਂ ਦੀ ਸਟੇਟ ਨਹੀਂ ਹੈ ਜਿਸ ਤਰ੍ਹਾਂ ਦੀਆਂ ਬਾਕੀ ਸਟੇਟ ਨੇ ਯੂਪੀ 'ਚ ਬਿਹਾਰ 'ਚ ਆ ਕੇ ਦੇਖੋ ਕਾਸਟ ਦੀ ਡਿਵੀਜ਼ਨ ਕਿਵੇਂ ਹੁੰਦੀ ਹੈ ਪਰ ਕੀ ਕਹਿੰਦੇ ਮਹੇਸ਼ਿੰਦਰ ਜੀ ਕੀ ਇਹ ਸਿਰਫ ਕਾਂਗਰਸ 'ਚ ਹੈ ਜਾਂ ਇਹ ਪੂਰੇ ਪੋਲੀਟੀਕਲ ਫਨੋਮਨੇ ਦੇ ਅੰਦਰ ਇਹ ਚੀਜ਼ ਵਸੀ ਹੋਈ ਹੈ ਕਿਉਂਕਿ ਐਲੀਗੇਸ਼ਨ ਤੇ ਬਹੁਤ ਸਾਰੇ ਸਾਰੀਆਂ ਪਾਰਟੀਆਂ 'ਚ ਹੀ ਲੱਗਦੇ ਰਹਿੰਦੇ ਨੇ ਮਹੇਸ਼ਿੰਦਰ ਜੀ ਯਾਦਵਿੰਦਰ ਜੀ ਮੈਨੂੰ ਇਸ ਗੱਲ ਦੀ ਹੈਰਾਨੀ ਹੋ ਰਹੀ ਹੈ ਮੈਂ ਤਾਂ ਸਮਝਦਾ ਸੀਗਾ ਕਿ ਡਿਬੇਟ ਦੀ ਕੰਸੈਂਟਰੇਸ਼ਨ ਹੋਊਗੀ ਕਿ ਇਹ ਰੌਲਾ ਪਿਆ ਕਿਉਂ ਅਸੀਂ ਇਹਨੂੰ ਕਾਸਟ ਦੇ ਰੌਲੇ ਵਿੱਚ ਬਦਲ ਕਰਕੇ ਜਿਹੜੀ ਮੇਨ ਇਸ਼ੂ ਆ ਉਹ ਤੋਂ ਪਾਸੇ ਹੋ ਰਹੇ ਆ ਗੱਲ ਤਾਂ ਅੱਜ ਹੁਣ ਦੱਸਣ ਵਾਲੀ ਇਹ ਗੱਲ ਹੋਊਗੀ ਕਿ ਚੰਨੀ ਜੀ ਨੇ ਜਿਸ ਦਿਨ ਕੈਬਨਿਟ ਮੀਟਿੰਗ 'ਚ ਮਨਪ੍ਰੀਤ ਬਾਦਲ ਦੇ ਨਾਲ ਵਾਕਆਊਟ ਕੀਤਾ ਉੱਥੇ ਇਹਨਾਂ ਦਾ ਕੀ ਤਕਰਾਰ ਹੋਇਆ ਇਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਸੀ ਅਤੇ ਅਫਸਰਾਂ ਵੱਲੋਂ ਕੀ ਜਾ ਰਿਹਾ ਸੀ ਇਹਨਾਂ ਨੂੰ ਪਬਲਿਕ ਕਰਨਾ ਪਊ ਉਹ ਦੂਸਰੀ ਗੱਲ ਹੈ ਜਿਹੜੀ ਕਿ ਤ੍ਰਿਪ ਇਹਨਾਂ ਦੇ ਚੰਨੀ ਜੀ ਦੇ ਕਹਿਣ ਦੇ ਮੁਤਾਬਕ ਮੈਂ ਇਸ ਗੱਲ 'ਤੇ ਸਖ਼ਤ ਇਤਰਾਜ਼ ਕਰਦਾ ਕਿ ਉਹ ਆਪਣੇ ਆਪ ਨੂੰ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਨਾਲ ਜੋੜਦੇ ਨੇ ਚੰਨੀ ਜੀ ਕਿਰਪਾ ਕਰਕੇ ਤੁਸੀਂ ਆਪਣੀ ਇੰਨੀ ਪਵਿੱਤਰ ਧਰਤੀ ਦੀ ਨਰਾਦਰੀ ਨਾ ਕਰੋ ਕਿਉਂਕਿ ਮਨੁੱਖ 'ਚ ਬਹੁਤ ਨੁਕਸ ਨੇ ਤੁਸੀਂ ਗੁਰੂ ਸਾਹਿਬ ਦੇ ਨਾਲ ਆਪਣੀ ਇਸ ਉੱਥੋਂ ਲੜਨ ਕਰਕੇ ਨਾ ਆਪਣੇ ਆਪ ਨੂੰ ਜੋੜੋ ਦੂਸਰੀ ਗੱਲ ਮੈਂ ਜਿਹੜੀ ਇਹ ਕਹਿਣੀ ਚਾਹੁੰਦਾ ਇਹ ਜੋ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਇਹਨਾਂ ਨੂੰ ਕਹਿੰਦੇ ਧਮਕੀ ਦੇ ਕੇ ਆਏ ਆ ਉਹ ਕਿਹੜੇ ਕੇਸਾਂ ਦੀ ਦੇ ਕੇ ਆਏ ਆ ਦੇਖੋ ਪ੍ਰੈਸ ਨੂੰ ਮੀਡੀਆ ਨੂੰ ਦੋ ਚੀਜ਼ਾਂ ਬਾਰੇ ਤਾਂ ਪਤਾ ਹੈ ਇਹਨਾਂ ਜੋ ਤੁਹਾਡੇ ਮੀਡੀਆ 'ਚ ਵੀ ਚੱਲਦਾ ਰਿਹਾ ਪ੍ਰਿੰਟ ਮੀਡੀਆ 'ਚ ਵੀ ਚੱਲਦਾ ਰਿਹਾ ਅਤੇ ਅੱਜ ਵੀ ਪ੍ਰਿੰਟ ਮੀਡੀਆ 'ਚ ਆਇਆ ਕਰਪਸ਼ਨ ਅਤੇ ਜਿਹੜਾ ਉਹ ਉਦੋਂ ਇਕਾਈ ਐਸ ਅਫਸਰ ਨਾਲ ਛੇੜਛਾੜ ਦਾ ਸੀਗਾ ਇਹਨਾਂ ਦਾ ਇਹ ਚੰਨੀ ਜੀ ਨੂੰ ਵੀ ਦੱਸਣਾ ਪਊਗਾ ਕਿ ਇਹਨਾਂ ਨੂੰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਕਿਹੜੇ ਕੇਸਾਂ ਲਈ ਡਰਾ ਕੇ ਆਏ ਨੇ
तृप्त रजिंदर सिंह बाजवा भी दसना पेगा कि जो किसा की गल करते हैं कि करप्शन से छेड़छाड़ तो बिना कोई होर भी कई सरकार की निगाह च ने वो पब्लिकरन देखो इंडिविजुअल नहीं गए ये दो सरकार के मंत्री ने सरकार की हर गल लोगों विच होनी चाहिए है खुले क्योंकि अज जिहड़ा तुसीं देखा एक तृप्त कह रहे ने कोई गल ही नहीं कहा कि तुसीं एक गल होर भी कह रहे हो कि कास्ट ते पता नहीं क्यों आ गई डिबेट इस करके आ गई क्योंकि जिथों गल चली जिथे गल खड़ी है महेशिंदर जी उत्थे आके खड़ गई इस टाइम गल उत्थे खड़ी है जिथे चन्नी दा एक बयान बड़ा सेंसिटिव बयान है जिहड़ा ओह कह रहे ने कि इह कर्फ्यू ना लग्गिया हुंदा देखो यादविंदर जी भन तोड़ हो जांदी समझ रहे हो इस गल दी इंटेंसिटी नूं समझ रहे होवोगे तुसीं यादविंदर जी नहीं नहीं मैं तुहाडी गल नाल सहमत हां यादविंदर जी असी जिहड़ी इशू आ डिल्यूट ना करिए गल है कि पब्लिक एक्सचेकर की गल है अज तुसी देखिया एक प्रिंट मीडिया च अखबार विच आई है गल कि चीफ सैकटरी ने उत्थे इल्जाम लाए कि सरकार बनन तो बाद सत्ता चला रही पार्टी के मंत्रियों के एमएलएयां ने जिवें देखो तुहाडे सामने रोपड़ राजपुरा खन्ना शराब दीआं फैक्टरियां फड़ियां गईआं शराब तो आमदन घट गई शराब की समगलिंग होने लग पी लोग तो यह चीज देखना चाहते ने कि जिम्मेवार कौन ने कौन करा रहा है ते एक मैं गल होर जरूर कहनी चाहना कि जे चन्नी साहब के मन च इन्नी अणख ते गैरत है जिहड़ी डेमोक्रेसी विच कलैक्टिव रिस्पोंसिबिलिटी है जे समझदे आ कि उन्हां नाल ज्यादती हो रही है ये सरकार चो इस्तीफा देन नहीं मुख्यमंत्री इन्हां नूं कढ़न ये की कलैक्टिव रिस्पोंसिबिलिटी होई कि मंत्री नाले सरकार दे उल्ट बोली चले नाले गड्डियां दा आनंद माणी चले राजसत्ता दा आनंद माणी चले सो मैं समझदा कि मैं भगवंत मान कोल चलदा आ गया तुहाडे कोल महेशिंदर जी आ गया भगवंत मान ने जानना चाहणगे भगवंत मान कोल चलदा मैं आ गया सर तुहाडे कोल महेशिंदर सर मैं तुहाडे कोल आ गया भगवंत मान जी तुहानूं लगदा चरणजीत चन्नी नूं रिजाइन करना चाहीदा तुहानूं लगदा जे जे चन्नी इन्ना वड्डा हर्ट होए ने वाकई जे गल हुई है ये बहुत मंदभागी गल है किसी लोकतंत्र के अंदर और चन्नी कह रहे ने यह हुई है क्योंकि गल उत्थे नहीं रुकी गल कास्ट ते आ गई गल आ गई कि आपके सन्मान की गल आ गई बाकी सब कुछ पिछे रह गया सब तो पहला बंदे का सन्मान हुंदा चाहे वह जाति सन्मान आ चाहे वह हर तरह का सन्मान तो कह रहे ने मैनू इस तरह कहा गया तुहानू की लगता भगवंत जी चन्नी नूं रिजाइन कर देना चाहिए कैबिनेट तो देखो मैं ढिल्लों साहब भी सीनियर लीडर ने कांग्रेस के और महेशिंदर गरेवाल जी की गल नाल मैं सहमत हाँ कि आपां इस वक्त जितना मैं पहला भी कहा सी कि जिहड़ा मुद्दा सीगा मुद्दा तो यह सीगा कि लोगों के खून पसीने के टैक्स की कमाई केड़े खूह च पै रही है वह खूह लभण की लोड़ सी बजाय इसके कि आपां कास्टिज़म च पै जाइए पर जिस तरह चन्नी साहब बोल रहे लगता है कितने ना कि पहला सीएलपी का वह लीडर भी रहे ने आम आदमी पार्टी ने कदे भी अपने कदे ओहदे देण अज हरपाल चीमा जी एलओपी ने साडे बुद्ध राम जी जिहड़े ने ओह साडी कोर कमेटी चेयरमैन ने मैडम सरजीत कौर माणुके डिप्टी लीडर ने सो असी कदे कोई नहीं देखदे के जिहड़ा जिहड़ा बंदा डिजर्व करदा है ओहनूं अगे आउणा चाहीदा पर बजाए इस दे कि तुसीं देखो जिस वेले 2015 दी इलेक्शन होनी सी तां शाही इमाम दिल्ली वल्लों इह बीजेपी आम तौर पर इस तरह दी गल्लां करदी है पोलराइजेशन वास्ते उन्हां वल्लों फतवा जारी करा लिया गया कि आम आदमी पार्टी नूं वोटां पाओ जी जिहड़े मुस्लिम ने तां इमीजिएटली शायद इंडिया दी पहली पार्टी है जिन्हें अद्धे घंटे बाद इह गल कही कंडेम कीता खंडन कीता कि असी किसी धार्मिक फतवे नाल नहीं जितना चाहुंदे असी लोकां दे फतवे नाल जितना चाहुंदे आ क्योंकि पोलराइजेशन दी राजनीति जिहड़ी है उह अकाली दल अपना बीजेपी करदी है बाकी महेशिंदर जी कह रहे सी कि उसे पार्टी की कुर्सी इंजॉय करनी है उसे पार्टी के विरुद्ध बोलना है ये शायद महेशिंदर जी मैं अपना हरियाणे दी इलेक्शन भी याद करा दिना कि जो देवी लाल दे चटालिया की पार्टी के नाल होंगे हो पर नाल नाल कुर्सी भी इंजॉय करते हो तो जो दिल्ली की इलेक्शन हुई सी बीजेपी ने कोई सीट नहीं दिती तां भी हरसिमरत कौर की कुर्सी इंजॉय कर रहे पर उन्होंने विरुद्ध बोल रहे थे सो कृपा करके तुम ये गल ना करो सो जे किते भी अज पंजाब दे लोकां दे टैक्स दा पैसा लीक हो रहा है उस लीकेज नूं उन्हां खड्डां नूं बंद करना पऊगा तां पंजाब ली ते आऊगा नहीं तां पंजाब दा बेड़ा दोनां पार्टियां ने 5-5 साल दीआं बारियां बन के कीता होया मैं इत्थे इक गल कहणी चाहुंदा वरिंदर जिहड़ी तुसीं गल कह रहे होगे वरिंदर जिहड़ी
ਬਰਿੰਦਰ ਤੁਹਾਨੂੰ ਨਹੀਂ ਲੱਗਦਾ ਜੇ ਤੁਹਾਡੀ ਪਾਰਟੀ ਦੇ ਝਗੜੇ ਨਾ ਹੋਣ ਤਾਂ ਇਹਨਾਂ ਦੀ ਲੋੜ ਹੀ ਨਾ ਪਵੇ ਸਾਰੇ ਕਾਸੇ ਦੀ? ਬਰਿੰਦਰ ਜੇ ਜਿਹੜਾ ਸਾਰਾ ਹੋ ਰਿਹਾ ਹੈਗਾ ਇਸੇ ਕਰਕੇ ਨਾ ਤੁਹਾਡੇ ਮੰਤਰੀ ਲੜ ਰਹੇ ਨੇ। ਯਾਦਵਿੰਦਰ ਜੀ ਧੰਨਵਾਦ ਵਰਿੰਦਰ ਜੀ ਦੇ ਜਵਾਬ ਤੋਂ ਪਹਿਲਾਂ, ਕਿਉਂਕਿ ਲੋਕ ਖੜੇ ਨੇ, ਮੈਂ ਉਹਨਾਂ ਨੂੰ ਮਿਲਣਾ ਮੇਰੇ ਵੱਲੋਂ ਇੰਨੀ ਕਾਫੀ ਹੈ, ਤੇ ਬਾਕੀ ਇਹ ਸੀਨੀਅਰ ਨੇ ਇਹ ਆਪਣੇ ਆਪ ਦੱਸ ਦੇਣਗੇ ਜੀ। ਧੰਨਵਾਦ ਜੀ ਜਾਓ ਸੁਣ ਕੇ ਤਾਂ ਜਾਓ। ਬਿਲਕੁਲ ਜੀ ਬਿਲਕੁਲ। ਬਰਿੰਦਰ ਜੇ ਮੇਰੀ ਆਵਾਜ਼ ਪਹੁੰਚ ਰਹੀ ਹੈ ਜੀ ਜੀ ਬਰਿੰਦਰ ਕੋਈ ਗੱਲ ਬਰਿੰਦਰ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਜੇ ਤੁਹਾਡੇ ਮੰਤਰੀ ਨਾ ਲੜਦੇ ਨਾ ਅਕਾਲੀ ਦਲ ਸਵਾਲ ਉਠਾਉਂਦਾ ਨਾ ਆਪ ਉਠਾਉਂਦੀ? ਜਿਹੜੇ ਸਵਾਲ ਉੱਠ ਰਹੇ ਨੇ ਇਸ ਕਰਕੇ ਉੱਠ ਰਹੇ ਨੇ ਕਿਉਂਕਿ ਤੁਹਾਡੀ ਪਾਰਟੀ ਦਾ ਝਗੜਾ ਜਿਹੜਾ ਵਿਦ ਇਨ ਪਾਰਟੀ ਰਹਿਣਾ ਚਾਹੀਦਾ ਉਹ ਪਬਲਿਕ ਪਲੇਟਫਾਰਮ ਦੇ ਉੱਤੇ ਆ ਰਿਹਾ। ਬਿਲਕੁਲ, ਦੇਖੋ ਇਹਦੇ ਅੰਦਰ ਨਹੀਂ ਕੋਈ ਵੀ ਦੋ ਰਾਏ ਹੈਗੀ। ਹਾਲੇ ਅਸੀਂ ਆਪਣਾ ਕੀ ਕਹਿੰਦੇ, ਬੇਸ਼ੱਕ ਅਸੀਂ ਯੂਥ ਆਰਗੇਨਾਈਜੇਸ਼ਨ ਦਾ ਪ੍ਰਧਾਨ ਹੈਗਾ, ਲੇਕਿਨ ਇਹ ਕਹਿਣ ਚ ਕੋਈ ਹਰਜ ਨਹੀਂ ਆ ਵੀ ਪਬਲਿਕਲੀ ਇਹ ਚੀਜ਼ਾਂ ਨੂੰ ਨਹੀਂ ਹੋਣਾ ਚਾਹੀਦਾ ਸੀਗਾ। ਮੀਡੀਆ ਦੇ ਵਿੱਚ ਜਾਣਾ ਔਰ ਮੀਡੀਆ ਦੇ ਵਿੱਚ ਆ ਕੇ ਇਹੋ ਜਿਹੀ ਗੱਲ ਕਰਨੀ ਕਿਤੇ ਨਾ ਕਿਤੇ ਇੱਕ ਮਤਲਬ ਇੰਟਰਨਲ ਜਿਹੜੇ ਮੈਟਰ ਆ ਇਹ ਨਹੀਂ ਆਉਣੇ ਚਾਹੀਦੇ ਸੀਗੇ, ਲੇਕਿਨ ਅਗਰ ਆਏ ਆ ਤੇ ਉਹਦੇ ਪਿੱਛੇ ਕੋਈ ਨਾ ਕੋਈ ਸਵੀਅਰ ਕਾਰਨ ਰਿਹਾ ਹੋਣਾ ਵਾ। ਔਰ ਖਾਸ ਤੌਰ ਤੇ ਮੈਂ ਇਹ ਗੱਲ ਕਹੂੰਗਾ ਵੀ ਜਿਹੜਾ ਮੁੱਦਾ ਸੀਗਾ ਉਹ ਚੀਫ ਸੈਕਟਰੀ ਨੂੰ ਲੈ ਕੇ ਸੀਗਾ ਉਹ ਮੁੱਦਾ। ਇਹਦੇ ਵਿੱਚ ਅਗਰ ਜਦੋਂ ਤੁਸੀਂ ਹੁਣ ਜਿਵੇਂ ਤੁਸੀਂ ਗੱਲ ਕਰ ਰਹੇ ਸੀਗੇ ਆਪਣਾ ਜੱਟ ਵਰਸਸ ਦਲਿਤ ਕਾਸਟ ਵਰਸਸ ਕਾਸਟ, ਉਧਰ ਸਾਰਿਆਂ ਨੇ ਇਕੱਠਿਆਂ ਨੇ ਉਹ ਜੀ ਕੋਈ ਗੱਲ ਹੁੰਦੀ ਤੇ ਫਿਰ ਕੋਈ ਇਕੱਠਿਆਂ ਨੂੰ ਉਦਨ ਨਾ ਕਿਸੇ ਨੇ ਚੱਕ ਲਿਆ ਮੁੱਦਾ ਕਾਸਟ ਵਾਲਾ। ਇਹ ਕੋਈ ਮੁੱਦਾ ਕਾਸਟ ਦਾ ਨਹੀਂ ਸੀਗਾ, ਇਹ ਕੋਈ ਮੁੱਦਾ ਅੱਜ ਵੀ ਕਾਸਟ ਦਾ ਨਹੀਂ ਹੈਗਾ। ਇਹ ਮੁੱਦਾ ਜ਼ਰੂਰ ਕਿਤੇ ਅਸੂਲ ਦਾ ਕਿਤੇ ਪੰਜਾਬ ਦੇ ਇੰਟਰਸਟ ਦੇ ਵਾਸਤੇ ਇਹ ਗੱਲ ਹੈਗੀ ਆ। ਔਰ ਸਿਰਫ ਇੰਨਾ ਜ਼ਰੂਰ ਅਸੀਂ ਇਹਦੇ ਕਹਾਂਗੇ ਵੀ ਜਾਖੜ ਸਾਹਿਬ ਕੈਪਟਨ ਸਾਹਿਬ ਨੂੰ ਛੇਤੀ ਤੋਂ ਛੇਤੀ ਇੰਟਰਵੇਨ ਕਰਨ ਦੀ ਸਾਰਿਆਂ ਨੇ ਸਲਾਹ ਦਿੱਤੀ ਆ, ਔਰ ਤਾਂ ਕਿ ਇਹ ਜਿਹੜੀ ਪਬਲਿਕਲੀ ਜਿਹੜਾ ਵਿਰੋਧੀਆਂ ਨੂੰ ਇੱਕ ਮੌਕਾ ਮਿਲ ਰਿਹਾ ਗੱਲ ਕਰਨ ਦਾ। ਸੋ ਇਹਦੇ ਵਿੱਚ ਵੀ ਕਹਿਣ ਚ ਕੋਈ ਗਰੇਜ ਨਹੀਂ ਹੈਗਾ। ਇਹ ਚੀਜ਼ਾਂ ਪਬਲਿਕਲੀ ਅਗਰ ਅਵੋਇਡ ਹੋ ਸਕਦੀਆਂ ਤੇ ਕਰਨੀਆਂ ਚਾਹੀਦੀਆਂ ਸੀਗੀਆਂ। ਚਲੋ ਕਿਸੇ ਦੇ ਇੰਡੀਵਿਜੁਅਲ ਚੋਇਸ ਹੋ ਸਕਦੀ ਹੈ ਕਿਉਂਕਿ ਇਹ ਕੋਈ ਪਾਰਟੀ ਦਾ ਫੈਸਲਾ ਵੀ ਇਹਨੂੰ ਇੰਡੀਵਿਜੁਅਲੀ ਕਰੀਏ। ਜਾਖੜ ਸਾਹਿਬ ਬੈਠੇ ਆ, ਆਪਣਾ ਕੈਪਟਨ ਸਾਹਿਬ ਬੈਠੇ ਆ, ਕੈਪਟਨ ਸਾਹਿਬ ਦੀ ਲੀਡਰਸ਼ਿਪ ਸਾਰਿਆਂ ਨੂੰ ਵਿਸ਼ਵਾਸ ਆ, ਜਾਖੜ ਸਾਹਿਬ ਤੇ ਸਾਰਿਆਂ ਨੂੰ ਭਰੋਸਾ ਵਾ। ਸੋ ਇਹ ਚੀਜ਼ਾਂ ਜਿਹੜੀ ਜ਼ਰੂਰ ਹੋਣੀਆਂ ਸੀਗੀਆਂ, ਔਰ ਅਸੀਂ ਰੈਗੂਲਰਲੀ ਬਾਕੀ ਹੋਰ ਵੀ ਜਿਹੜੇ ਲੀਡਰ ਆ ਉਹੀ ਅਪੀਲ ਕਰ ਰਹੇ ਆ ਆਪਾਂ ਇਹਨੂੰ ਪਬਲਿਕਲੀ, ਚਾਹੇ ਉਹਨਾਂ ਦੀ ਮਨਸ਼ਾ ਇਹ ਨਾ ਹੋਵੇ ਵੀ ਆਪਣਾ ਕੀ ਕਹਿੰਦੇ ਕਿਸੇ ਨੂੰ ਡਿਫੇਮ ਕਰਨ ਦੀ, ਲੇਕਿਨ ਪੋਲੀਟੀਕਲ ਵਿਰੋਧੀਆਂ ਨੂੰ ਜ਼ਰੂਰ ਇੱਕ ਮੌਕਾ ਮਿਲ ਜਾਂਦਾ ਵਾ ਗੱਲਾਂ ਕਰਨ ਦਾ। ਸੋ ਕੋਸ਼ਿਸ਼ ਇਹੀ ਰਹਿਣੀ ਚਾਹੀਦੀ ਆ। ਔਰ ਮੈਂ ਬਾਰ ਬਾਰ ਜਿਵੇਂ ਮੈਂ ਮਹੇਸ਼ਿੰਦਰ ਜੀ ਦੀ ਵੀ ਤਾਰੀਫ ਕਰੂੰਗਾ, ਭਾਵੇਂ ਸਾਡੇ ਵਰਿੰਦਰ ਤੁਹਾਡਾ 30 ਸੈਕਿੰਡ ਦਾ ਕਮੈਂਟ ਗਰੇਵਾਲ ਜੀ ਦਾ ਲੈਣਾ, ਗਰੇਵਾਲ ਸਾਡੇ ਨਾਲ ਜੁੜੇ ਰਹਿਣਗੇ ਬਾਅਦ ਚੋਂ ਵੀ। ਬਰਿੰਦਰ ਤੁਹਾਡਾ ਧੰਨਵਾਦ, ਸਾਡੇ ਕੋਲ ਟਾਈਮ ਬਰਿੰਦਰ ਇੰਨਾ ਹੀ ਸੀਗਾ, ਤੁਹਾਡਾ ਧੰਨਵਾਦ ਬਰਿੰਦਰ, ਤੁਸੀਂ ਆਪਣੀ ਗੱਲ ਰੱਖੀ ਸਾਰੀ, ਤੁਹਾਡਾ ਕਹਿਣਾ ਕਿ ਪਬਲਿਕ ਪਲੇਟਫਾਰਮ 'ਤੇ ਨਾ ਆਉਣ। ਗਰੇਵਾਲ ਜੀ ਬਾਅਦ 30 ਸੈਕਿੰਡ 'ਚ, ਕਿਉਂਕਿ ਤੁਸੀਂ ਅੱਗੇ ਵੀ ਸਾਡੇ ਨਾਲ ਕੰਟੀਨਿਊ ਪੂਰੀ ਡਿਬੇਟ 'ਚ, 30 ਸੈਕਿੰਡ 'ਚ ਭਗਵੰਤ ਮਾਨ ਨੇ ਐਲੀਗੇਸ਼ਨ ਲਾਈ, ਉਹਦਾ ਜਵਾਬ ਜ਼ਰੂਰ ਦੇ ਦਿਓ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਕੋਈ ਮੋਰਲ ਰਾਈਟ ਨਹੀਂ ਹੈਗਾ ਅਕਾਲੀ ਦਲ ਕੋਲ ਬੋਲਣ ਦਾ, ਤੁਸੀਂ ਤਾਂ ਆਪ ਹਰਿਆਣੇ 'ਚ ਕੀ ਕਰਦੇ ਹੋ, ਦਿੱਲੀ 'ਚ ਕੀ ਕਰਦੇ ਹੋ, ਬੀਜੇਪੀ ਨਾਲ ਨਾਰਾਜ਼ ਵੀ ਹੁੰਦੇ ਹੋ, ਉਹਨਾਂ ਦੀਆਂ ਕੁਰਸੀਆਂ ਵੀ ਹੰਡਾਉਂਦੇ ਹੋ। ਦੇਖੋ ਇਹ ਭਗਵੰਤ ਮਾਨ ਉਹਨਾਂ ਦਾ ਸੁਭਾਅ ਹੈਗਾ ਕਿ ਕਾਂਗਰਸ ਨੂੰ ਗਾਲਾਂ ਕੱਢ ਕੇ, ਕਾਂਗਰਸ ਦੀ ਸਪੋਰਟ ਨਾਲ ਦਿੱਲੀ 'ਚ ਵਜ਼ਾਰਤ ਬਣਾਈ, ਕਾਂਗਰਸ ਨੂੰ ਗਾਲਾਂ ਕੱਢ ਕੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਵਿੱਚ ਕਾਂਗਰਸ ਦੇ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਨੂੰ ਵੋਟ ਪਾਈ। ਇਹ ਭਗਵੰਤ ਮਾਨ ਅਤੇ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਬਿਨਾਂ ਕੰਗਣ ਦੇ ਲੋਟਾ, ਇਹਨਾਂ ਦਾ ਕੋਈ ਸਟੈਂਡ ਨਹੀਂ। ਸ਼੍ਰੋਮਣੀ ਅਕਾਲੀ ਦਲ ਇੱਕ ਗੱਲ 'ਤੇ ਸਥਿਰ ਹੈ, ਪਰ ਅੱਜ ਦੇ ਡਿਬੇਟ ਲਈ ਮੈਂ ਕਹਿਣੀ ਚਾਹੁੰਦਾ ਕਿ ਕਲੈਕਟਿਵ ਰਿਸਪੋਂਸੀਬਿਲਟੀ ਕੌਂਸਟੀਟਿਊਸ਼ਨ ਦੀ ਧੱਜੀਆਂ ਨਾ ਉਠਾਉਣ। ਜੇ ਕਿਸੇ ਕੈਬਨਿਟ ਮਿਨਿਸਟਰ ਦਾ ਗੌਰਮੈਂਟ ਦੇ ਕਿਸੇ ਡਿਸੀਜਨ 'ਤੇ ਇਤਰਾਜ਼ ਆ ਤਾਂ ਦੇ ਸ਼ੁੱਡ ਇਮੀਡੀਏਟਲੀ ਕੁਇਟ, ਨਹੀਂ ਚੀਫ ਮਿਨਿਸਟਰ ਨੂੰ ਚੰਨੀ ਨੂੰ ਮਿੰਟ 'ਚ ਗੌਰਮੈਂਟ ਤੋਂ ਕੱਢ ਦੇਣਾ ਚਾਹੀਦਾ, ਕਿਉਂਕਿ ਜਿਹੜਾ ਅਪੁਆਇੰਟਮੈਂਟ ਹੈ ਚੀਫ ਸੈਕਟਰੀ ਦੀ ਉਹ ਗੌਰਮੈਂਟ ਕਰਦੀ ਹੈ, ਚੀਫ ਮਿਨਿਸਟਰ ਕਰਦਾ, ਅਤੇ ਜੇ ਕਿਸੇ ਮਿਨਿਸਟਰ ਨੂੰ ਇਤਰਾਜ਼ ਤਾਂ ਉਹਦੀਆਂ ਲੱਤਾਂ ਨੂੰ ਭਾਰ ਚੱਲਣਾ ਚਾਹੀਦਾ ਕਿ ਉਹ ਆਪਣੀ ਗੱਦੀ ਤੋਂ ਅਸਤੀਫਾ ਦੇ ਕੇ ਉਸ ਗੱਲ ਦਾ ਵਿਰੋਧ ਕਰਨ। ਦੂਸਰਾ, ਤ੍ਰਿਪਤ ਰਜਿੰਦਰ ਬਾਜਵਾ ਨੇ ਜਿਹੜੇ ਇਹਨਾਂ ਨੂੰ ਧਮਕੀਆਂ ਦਿੱਤੀਆਂ, ਕਿਹੜੇ ਕਿਸਮੀਆਂ ਦਿੱਤੀਆਂ ਇਹਨਾਂ ਨੂੰ, ਲੋਕਾਂ ਨੂੰ ਉਹ ਵੀ ਦੱਸਣਾ ਪਊ। ਤੀਸਰੀ ਗੱਲ ਮੈਂ ਕਿਹੜੀ ਇਸ ਕੇ ਨਿੰਦਿਆ ਕਰਨੀ ਚਾਹੁੰਦਾ ਕਿ ਚੰਨੀ ਜੀ ਕਰਨਾ ਚਾਹੀਦਾ, ਜਦ ਤੁਸੀਂ ਉਹ ਲੜਕੀ ਨਾਲ ਛੇੜ ਦੇ ਕੇਸ 'ਚ ਤੁਹਾਡੀ ਵੀਡੀਓ ਆਪਣਾ ਵਟਸਐਪ ਵਾਇਰਲ ਹੋਈ ਸੀ, ਲੋਕ ਤੁਹਾਨੂੰ ਲੱਭਦੇ ਸੀ, ਘੇਰਦੇ ਸੀ, ਲੋਕ ਤੁਹਾਡੇ ਲਈ ਲੜਨਗੇ ਨਹੀਂ, ਲੋਕ ਜਾਣਦੇ ਨੇ ਤੁਹਾਡੇ ਕਿਰਦਾਰ ਨੂੰ ਕਿ ਕਿੰਨੇ ਕਿਰਦਾਰ ਦੇ ਤੁਸੀਂ ਮਾਲਕ ਹੋ।
ਤੁਸੀਂ ਛੱਡ ਕੇ ਦੇਖੋ ਜੇ ਤੁਹਾਡੇ ਮੂੰਹ ਤੇ ਮੱਖੀ ਉਡਾਉਣ ਵਾਲਾ ਵੀ ਕੋਈ ਆ ਗਿਆ ਤੁਹਾਡਾ ਇਹ ਕਹਿਣਾ ਕਿ ਅਕਾਲੀ ਦਲ ਤੁਹਾਡੇ ਨਾਲ ਸਪੋਰਟ ਕਰਦਾ ਹੈ ਉਹਦੀ ਮੈਂ ਬਿਲਕੁਲ ਸਖਤ ਲਫ਼ਜ਼ਾਂ 'ਚ ਨਿੰਦਿਆ ਕਰਦਾ ਕਦੇ ਅਕਾਲੀ ਦਲ ਇਸ ਤਰ੍ਹਾਂ ਦੇ ਬੰਦੇ ਦੇ ਨਾਲ ਨਹੀਂ ਖੜੇਗਾ ਨੇ ਅਕਾਲੀ ਦਲ ਦੇ ਸ਼ਾਇਦ ਉਹ ਅਕਾਲੀ ਦਲ ਦੇ ਦਲਿਤ MLA ਨੂੰ ਉਹਨੂੰ ਕਾਲ ਨਾ ਕੀਤੀ ਹੋਵੇ ਸਾਡੇ ਕੋਲ ਡਿਬੇਟ ਤੁਸੀਂ ਜੁੜੇ ਰਹੋ ਗਰੇਵਾਲ ਜੀ ਤੁਸੀਂ ਅਗਲੀ ਡਿਬੇਟ 'ਚ ਵੀ ਸ਼ਾਮਿਲ ਹੋ ਡੇਰਾ ਸਿਰਸਾ ਦੇ ਉੱਤੇ ਅਸੀਂ ਡਿਬੇਟ ਕਰਾਂਗੇ ਮਹੇਸ਼ਚੰਦਰ ਗਰੇਵਾਲ ਜੀ ਸਾਡੇ ਨਾਲ ਨੇ ਭਗਵੰਤ ਮਾਨ ਜੀ ਤੁਹਾਡਾ ਧੰਨਵਾਦ ਵਰਿੰਦਰ ਢਿੱਲੋਂ ਤੁਹਾਡਾ ਧੰਨਵਾਦ ਇੱਕ ਬ੍ਰੇਕ ਲਈ ਰੁਕਦੇ ਹਾਂ ਬ੍ਰੇਕ ਤੋਂ ਬਾਅਦ ਅਸੀਂ ਹਾਜ਼ਰ ਹੁੰਦੇ ਹਾਂ ਅਗਲੀ ਚਰਚਾ ਹੋਏਗੀ ਡੇਰਾ ਸਿਰਸਾ ਮੁਖੀ ਜੇਲ੍ਹ 'ਚੋਂ ਬਾਹਰ ਕਿਉਂ ਆਉਣਾ ਚਾਹੁੰਦੇ ਨੇ